ਫਿਰੋਜ਼ਪੁਰ ਡਿਸਟ੍ਰਿਕਟ ਪੁਲਿਸ ਨੇ ਦੋ ਵੱਡੇ ਗਿਰੋਹ ਨੂੰ ਪਕੜਾ ਹੈਗਾ ਅਤੇ ਉਹਨੂੰ ਫੜਨ ਲਈ ਅਸੀਂ ਕਾਮਯਾਬ ਹੋਏ ਨੇ। ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ 21 ਤਾਰੀਖ ਨੂੰ ਸੈਂਟਰਲ ਜੇਲ੍ਹ ਦੇ ਨਜ਼ਦੀਕ ਇੱਕ ਬੰਦੇ 'ਤੇ ਜਾਨਲੇਵਾ ਹਮਲਾ ਹੋਇਆ ਸੀ ਅਤੇ ਅਨਫੋਰਚੁਨੇਟਲੀ 24 ਤਾਰੀਖ ਨੂੰ ਉਹਦੀ ਡੈਥ ਵੀ ਹੋ ਗਈ ਸੀਗੀ ਵਿਕਟਿਮ ਦੀ। ਉਸ ਤੋਂ ਬਾਅਦ ਸਾਡੀ ਪੂਰੀ ਪੁਲਿਸ ਟੀਮ ਬਹੁਤ ਹੀ ਐਫਰਟ ਲਗਾ ਕੇ ਉਹ ਬੰਦੋ ਦੇ ਪਿੱਛੇ ਪੜੀ ਸੀਗੀ। ਪਹਿਲੇ ਉਹਨਾਂ ਨੇ ਬੰਦੋ ਨੂੰ ਆਈਡੈਂਟੀਫਾਈ ਕੀਤਾ ਅਤੇ ਉਹਦੇ ਬਾਅਦ ਜਿਹੜੇ ਉਹ ਅਟੈਕਰ ਸੀਗੇ ਉਹਨਾਂ ਨੂੰ ਫੜਨ ਲਈ ਕਾਮਯਾਬ ਹੋਏ ਨੇ। ਇਹਦੇ ਵਿੱਚ ਜਿਹੜੇ ਪ੍ਰਮੁੱਖ ਹੈਗੇ ਰੋਹਿਤ ਉਰਫ ਨੰਨਾ, ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾ ਸਕਿਆ ਹੈ ਅਤੇ ਨਾਲ ਉਹਨਾਂ ਦਾ ਜਿਹੜੇ ਸਾਥ ਦੇ ਰਹੇ ਸੀਗੇ ਸੂਰਜ ਅਤੇ ਜੋਗੇਸ਼, ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ। ਅਤੇ ਬਰਾਮਦਗੀ ਵੀ ਇਹਦੇ ਵਿੱਚ 3 ਪਿਸਟੋਲ ਦੀ ਹੋਈ ਹੈ, ਦੋ 30 ਬੋਰ ਪਿਸਟਲ ਅਤੇ 1 12 ਬੋਰ ਕੱਟਾ ਵੀ ਮਿਲਿਆ ਹੈ ਅਤੇ ਨਾਲ ਟੋਟਲ 7 ਜ਼ਿੰਦਾ ਰਾਊਂਡ ਮਿਲੇ ਨੇ। ਇਹਦੇ ਵਿੱਚ ਜਿਹੜੇ ਪ੍ਰਮੁੱਖ ਹੈਗੇ ਨੰਨਾ, ਉਹਨਾਂ ਦੇ ਉੱਪਰ ਟੋਟਲ 8 ਮੁਕੱਦਮੇ ਦਰਜ ਹੈ ਅਤੇ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਉਹ ਆਲਰੇਡੀ ਵਾਂਟਡ ਸੀਗੇ। ਦੇਖੀਏ ਹੁਣ ਤੱਕ ਦੀ ਤਫਤੀਸ਼ 'ਚ ਜਿਹੜਾ ਸਾਹਮਣੇ ਆਇਆ ਹੈ, ਜਿੰਨਾ ਜਿਹੜੇ ਜੋ ਵਿਕਟਿਮ ਸੀਗੇ ਉਹਨਾਂ ਦਾ ਨਾਮ ਸੀਗਾ ਲਲਿਤ ਲਾਲੀ, ਜਿਹੜੀ ਵਜੇ ਰੰਜਿਸ਼ ਹੁਣ ਤੱਕ ਸਾਹਮਣੇ ਆਈ ਹੈ ਹੁਣ ਤੱਕ ਦੀ ਤਫਤੀਸ਼, ਤਾਂ ਉਹਦੇ ਵਿੱਚ ਇਹ ਪਤਾ ਚੱਲਿਆ ਕਿ ਇਹਨਾਂ ਦੇ ਵਿਚਕਾਰ ਪੁਰਾਣੀ ਰੰਜਿਸ਼ ਚੱਲ ਰਹੀ ਸੀਗੀ। ਇਨਫੈਕਟ 2023 ਦੇ ਵਿੱਚ ਲਲਿਤ ਲਾਲੀ ਨੇ ਜਿਹੜਾ ਹੁਣ ਪ੍ਰੈਜੈਂਟ ਅਕਿਊਜ਼ਡ ਹੈ ਉਹਦੇ ਫੈਮਿਲੀ ਮੈਂਬਰ 'ਤੇ ਅਟੈਕ ਵੀ ਕੀਤਾ ਸੀਗਾ, ਜਿਹੜੇ ਕਰਕੇ ਆਲਰੇਡੀ ਮੁਕੱਦਮਾ ਵੀ ਦਰਜ ਹੈ ਅਤੇ ਉਹਦੇ ਕਰਕੇ ਜੋ ਹੁਣ ਤੱਕ ਪਤਾ ਚੱਲਾ ਹੈ ਇਹਨਾਂ ਨੇ ਉਹਦੇ ਬਦਲੇ ਦੀ ਭਾਵਨਾ 'ਤੇ ਉਹਦੇ ਉੱਪਰ ਅਟੈਕ ਕੀਤਾ ਸੀਗਾ ਅਤੇ ਉਹਦੇ ਬਾਅਦ ਉਹਨਾਂ ਦੀ ਹੋਸਪਿਟਲ ਦੇ ਵਿੱਚ ਡੈਥ ਹੋ ਗਈ ਸੀਗੀ। ਨਹੀਂ, ਇਹ ਨਾਜਾਇਜ਼ ਹਥਿਆਰ ਨੇ ਅਤੇ ਬਹੁਤ ਕੋਸ਼ਿਸ਼ ਕਰਕੇ ਇਹਦੇ ਵਿੱਚ ਸਾਡੀ ਪੁਲਿਸ ਨੇ ਪੂਰੀ ਇਹ ਰਿਕਵਰੀ ਕੀਤੀ ਹੈ ਅਤੇ ਪੂਰੀ ਇਹ ਕੋਸ਼ਿਸ਼ ਕੀਤੀ ਹੈ ਕਿ ਇਹਨਾਂ ਦੇ ਕੋਲ ਜਿਹੜੇ ਵੀ ਨਾਜਾਇਜ਼ ਹਥਿਆਰ ਸੀਗੇ ਜਾਂ ਕੁਛ ਔਰ ਵੀ ਇੱਦਾਂ ਦੇ ਗੈਰ ਕਾਨੂੰਨੀ ਇਹਨਾਂ ਦੇ ਜੋ ਵੀ ਮਨਸੂਬੇ ਸੀਗੇ ਉਨ ਸਾਰੋ ਦਾ ਪਰਦਾ ਫਾਸ਼ ਕੀਤਾ ਹੈ ਅਤੇ ਇਹਨਾਂ ਨੂੰ ਫੜਨ 'ਚ ਕਾਮਯਾਬ ਰਹੇ ਨੇ। ਨਹੀਂ ਦੇਖੀਏ, ਇਹਦੇ ਵਿੱਚ ਜਿੰਨਾ ਵੀ ਬੰਦੋ ਦਾ ਆਈਡੈਂਟੀਫਾਈ ਕੀਤਾ ਗਿਆ ਹੈ ਉਹ ਅਸੀਂ ਤੁਹਾਡੇ ਸਾਹਮਣੇ ਕਹਿ ਚੁੱਕੇ ਨੇ ਅਤੇ ਇਸ ਤੋਂ ਇਲਾਵਾ ਜਿਹੜੇ ਵੀ ਨਾਮ ਕੀਤੇ ਗਏ ਹੈ ਜਾਂ ਫੈਮਿਲੀ ਮੈਂਬਰਸ ਦੇ ਵੀ ਜਿਹੜੇ ਵੀ ਉਹ ਕਹਿ ਰਹੇ ਨੇ ਜੋ ਵੀ ਉਹਨਾਂ ਦੇ ਸਟੇਟਮੈਂਟ ਹੈ, ਵੀ ਆਰ ਵੈਰੀਫਾਈਂਗ ਐਵਰੀ ਐਂਗਲ ਅਤੇ ਹਰ ਚੀਜ਼ ਨੂੰ ਅਸੀਂ ਬਾਰੀਕੀ ਸੇ ਦੇਖ ਰਹੇ ਨੇ ਅਤੇ ਜੋ ਵੀ ਇਹਦੇ ਵਿੱਚ ਤੱਥ ਸਾਹਮਣੇ ਆਏਗੇ ਉਸੇ ਹਿਸਾਬ ਨਾਲ ਅਸੀਂ ਕਾਰਵਾਈ ਕਰਾਂਗੇ। ਫਿਰੋਜ਼ਪੁਰ ਡਿਸਟ੍ਰਿਕਟ ਪੁਲਿਸ ਨੇ ਦੋ ਵੱਡੇ ਗਿਰੋਹ ਨੂੰ ਪਕੜਾ ਹੈਗਾ ਅਤੇ ਉਹਨੂੰ ਫੜਨ ਲਈ ਅਸੀਂ ਕਾਮਯਾਬ ਹੋਏ ਨੇ। ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ 21 ਤਾਰੀਖ ਨੂੰ ਸੈਂਟਰਲ ਜੇਲ੍ਹ ਦੇ ਨਜ਼ਦੀਕ ਇੱਕ ਬੰਦੇ 'ਤੇ ਜਾਨਲੇਵਾ ਹਮਲਾ ਹੋਇਆ ਸੀ ਅਤੇ ਅਨਫੋਰਚੁਨੇਟਲੀ 24 ਤਾਰੀਖ ਨੂੰ ਉਹਦੀ ਡੈਥ ਵੀ ਹੋ ਗਈ ਸੀਗੀ ਵਿਕਟਿਮ ਦੀ। ਉਸ ਤੋਂ ਬਾਅਦ ਸਾਡੀ ਪੂਰੀ ਪੁਲਿਸ ਟੀਮ ਬਹੁਤ ਹੀ ਐਫਰਟ ਲਗਾ ਕੇ ਉਹ ਬੰਦੋ ਦੇ ਪਿੱਛੇ ਪੜੀ ਸੀਗੀ। ਪਹਿਲੇ ਉਹਨਾਂ ਨੇ ਬੰਦੋ ਨੂੰ ਆਈਡੈਂਟੀਫਾਈ ਕੀਤਾ ਅਤੇ ਉਹਦੇ ਬਾਅਦ ਜਿਹੜੇ ਉਹ ਅਟੈਕਰ ਸੀਗੇ ਉਹਨਾਂ ਨੂੰ ਫੜਨ ਲਈ ਕਾਮਯਾਬ ਹੋਏ ਨੇ। ਇਹਦੇ ਵਿੱਚ ਜਿਹੜੇ ਪ੍ਰਮੁੱਖ ਹੈਗੇ ਰੋਹਿਤ ਉਰਫ ਨੰਨਾ, ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾ ਸਕਿਆ ਹੈ ਅਤੇ ਨਾਲ ਉਹਨਾਂ ਦਾ ਜਿਹੜੇ ਸਾਥ ਦੇ ਰਹੇ ਸੀਗੇ ਸੂਰਜ ਅਤੇ ਜੋਗੇਸ਼, ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ। ਅਤੇ ਬਰਾਮਦਗੀ ਵੀ ਇਹਦੇ ਵਿੱਚ 3 ਪਿਸਟੋਲ ਦੀ ਹੋਈ ਹੈ, ਦੋ 30 ਬੋਰ ਪਿਸਟਲ ਅਤੇ 1 12 ਬੋਰ ਕੱਟਾ ਵੀ ਮਿਲਿਆ ਹੈ ਅਤੇ ਨਾਲ ਟੋਟਲ 7 ਜ਼ਿੰਦਾ ਰਾਊਂਡ ਮਿਲੇ ਨੇ। ਇਹਦੇ ਵਿੱਚ ਜਿਹੜੇ ਪ੍ਰਮੁੱਖ ਹੈਗੇ ਨੰਨਾ, ਉਹਨਾਂ ਦੇ ਉੱਪਰ ਟੋਟਲ 8 ਮੁਕੱਦਮੇ ਦਰਜ ਹੈ ਅਤੇ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਉਹ ਆਲਰੇਡੀ ਵਾਂਟਡ ਸੀਗੇ।
ਦੇਖੀਏ ਹੁਣ ਤੱਕ ਦੀ ਤਫਤੀਸ਼ 'ਚ ਜਿਹੜਾ ਸਾਹਮਣੇ ਆਇਆ ਹੈ ਜਿੰਨਾ ਜਿਹੜੇ ਜੋ ਵਿਕਟਿਮ ਸੀਗੇ ਉਹਨਾਂ ਦਾ ਨਾਮ ਸੀਗਾ ਲਲਿਤ ਲਾਲੀ, ਜਿਹੜੀ ਵਜੇ ਰੰਜਿਸ਼ ਹੁਣ ਤੱਕ ਸਾਹਮਣੇ ਆਈ ਹੈ ਹੁਣ ਤੱਕ ਦੀ ਤਫਤੀਸ਼, ਤਾਂ ਉਹਦੇ ਵਿੱਚ ਇਹ ਪਤਾ ਚੱਲਿਆ ਕਿ ਇਹਨਾਂ ਦੇ ਵਿਚਕਾਰ ਪੁਰਾਣੀ ਰੰਜਿਸ਼ ਚੱਲ ਰਹੀ ਸੀਗੀ। ਇਨਫੈਕਟ 2023 ਦੇ ਵਿੱਚ ਲਲਿਤ ਲਾਲੀ ਨੇ ਜਿਹੜਾ ਹੁਣ ਪ੍ਰੈਜੈਂਟ ਅਕਿਊਜ਼ਡ ਹੈ ਉਹਦੇ ਫੈਮਿਲੀ ਮੈਂਬਰ 'ਤੇ ਅਟੈਕ ਵੀ ਕੀਤਾ ਸੀਗਾ, ਜਿਹੜੇ ਕਰਕੇ ਆਲਰੇਡੀ ਮੁਕੱਦਮਾ ਵੀ ਦਰਜ ਹੈ, ਅਤੇ ਉਹਦੇ ਕਰਕੇ ਜੋ ਹੁਣ ਤੱਕ ਪਤਾ ਚੱਲਾ ਹੈ ਇਹਨਾਂ ਨੇ ਉਹਦੇ ਬਦਲੇ ਦੀ ਭਾਵਨਾ 'ਤੇ ਉਹਦੇ ਉੱਪਰ ਅਟੈਕ ਕੀਤਾ ਸੀਗਾ, ਅਤੇ ਉਹਦੇ ਬਾਅਦ ਉਹਨਾਂ ਦੀ ਹੋਸਪਿਟਲ ਦੇ ਵਿੱਚ ਡੈਥ ਹੋ ਗਈ ਸੀਗੀ। ਨਹੀਂ, ਇਹ ਨਾਜਾਇਜ਼ ਹਥਿਆਰ ਨੇ, ਅਤੇ ਬਹੁਤ ਕੋਸ਼ਿਸ਼ ਕਰਕੇ ਇਹਦੇ ਵਿੱਚ ਸਾਡੀ ਪੁਲਿਸ ਨੇ ਪੂਰੀ ਇਹ ਰਿਕਵਰੀ ਕੀਤੀ ਹੈ, ਅਤੇ ਪੂਰੀ ਇਹ ਕੋਸ਼ਿਸ਼ ਕੀਤੀ ਹੈ ਕਿ ਇਹਨਾਂ ਦੇ ਕੋਲ ਜਿਹੜੇ ਵੀ ਨਾਜਾਇਜ਼ ਹਥਿਆਰ ਸੀਗੇ ਜਾਂ ਕੁਛ ਔਰ ਵੀ ਇੱਦਾਂ ਦੇ ਗੈਰ ਕਾਨੂੰਨੀ ਇਹਨਾਂ ਦੇ ਜੋ ਵੀ ਮਨਸੂਬੇ ਸੀਗੇ ਉਨ ਸਾਰੋ ਦਾ ਪਰਦਾ ਫਾਸ਼ ਕੀਤਾ ਹੈ, ਅਤੇ ਇਹਨਾਂ ਨੂੰ ਫੜਨ 'ਚ ਕਾਮਯਾਬ ਰਹੇ ਨੇ। ਨਹੀਂ ਦੇਖੀਏ, ਇਹਦੇ ਵਿੱਚ ਜਿੰਨਾ ਵੀ ਬੰਦੋ ਦਾ ਆਈਡੈਂਟੀਫਾਈ ਕੀਤਾ ਗਿਆ ਹੈ ਉਹ ਅਸੀਂ ਤੁਹਾਡੇ ਸਾਹਮਣੇ ਕਹਿ ਚੁੱਕੇ ਨੇ, ਅਤੇ ਇਸ ਤੋਂ ਇਲਾਵਾ ਜਿਹੜੇ ਵੀ ਨਾਮ ਕੀਤੇ ਗਏ ਹੈ ਜਾਂ ਫੈਮਿਲੀ ਮੈਂਬਰਸ ਦੇ ਵੀ ਜਿਹੜੇ ਵੀ ਉਹ ਕਹਿ ਰਹੇ ਨੇ ਜੋ ਵੀ ਉਹਨਾਂ ਦੇ ਸਟੇਟਮੈਂਟ ਹੈ, ਵੀ ਆਰ ਵੈਰੀਫਾਈਂਗ ਐਵਰੀ ਐਂਗਲ, ਅਤੇ ਹਰ ਚੀਜ਼ ਨੂੰ ਅਸੀਂ ਬਾਰੀਕੀ ਸੇ ਦੇਖ ਰਹੇ ਨੇ, ਅਤੇ ਜੋ ਵੀ ਇਹਦੇ ਵਿੱਚ ਤੱਥ ਸਾਹਮਣੇ ਆਏਗੇ ਉਸੇ ਹਿਸਾਬ ਨਾਲ ਅਸੀਂ ਕਾਰਵਾਈ ਕਰਾਂਗੇ।